newtimesdaily.com ਤੇ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ। ਅਮਰੀਕਾ ਦੀਆਂ 10 ਮੁੱਖ ਖਬਰਾਂ ਹਨ। ਸਾਬਕਾ ਯੂਐਸ ਪ੍ਰੈਜ਼ੀਡੈਂਟ ਬਰਾਕ ਓਬਾਮਾ ਅਤੇ ਜਾਰਜ ਡਬਲਯੂ ਬੁਸ਼ ਨੇ ਯੂਐਸ ਦੇ ਹੁਣ ਦੇ ਪੋਲੀਟੀਕਲ ਕਲਾਈਮੇਟ ਨੂੰ ਲੈ ਕੇ ਚਿੰਤਾ ਜਤਾਈ। ਉਹਨਾਂ ਨੇ ਅਮਰੀਕਨਸ ਨੂੰ ਕਿਹਾ ਹੈ ਕਿ ਉਹ ਡਿਵੀਜ਼ਨ ਅਤੇ ਪ੍ਰੀਜੁਡਿਸ ਦੇ ਪੋਲੀਟਿਕਸ ਨੂੰ ਅਸਵੀਕਾਰ ਕਰਨ। ਇਹ ਕਮੈਂਟਸ ਡੋਨਲਡ ਟਰੰਪ ਦੀ ਲੀਡਰਸ਼ਿਪ ਲਈ ਬਹੁਤ ਖਰਾਬ ਹਨ। ਯੂਐਸ ਸੈਨੇਟ ਨੇ ਇੱਕ ਮਲਟੀ ਟ੍ਰਿਲੀਅਨ ਡਾਲਰ ਦਾ ਬਜਟ ਪਾਸ ਕੀਤਾ ਹੈ, ਜਿਸ ਨੂੰ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਕਿਹਾ ਹੈ ਕਿ ਮੈਸਿਵ ਟੈਕਸ ਕੱਟਸ ਦਾ ਪਹਿਲਾ ਕਦਮ ਹੈ। ਇਹ ਇੱਕ ਬਹੁਤ ਵੱਡਾ ਕਦਮ ਹੈ ਜਿਸ ਦੇ ਆਧਾਰ ਉੱਤੇ ਰਿਪਬਲਿਕਨਸ ਅਮਰੀਕਨ ਟੈਕਸ ਬੋਰਡ ਫਿਰ ਤੋਂ ਬਣਾ ਸਕਦੇ ਹਨ, ਉਹ ਵੀ ਬਿਨਾਂ ਇੱਕ ਵੀ ਡੈਮੋਕ੍ਰੇਟਿਕ ਵੋਟ। 2017 ਮੈਰੀ ਕਲੇਅਰ ਪਾਵਰ ਟ੍ਰਿਪ ਵਿੱਚ ਐਕਟਰੈਸ ਪ੍ਰਿਯੰਕਾ ਚੋਪੜਾ ਨੇ ਵਿਵਾਦਾਸਪਦ ਹਾਲੀਵੁੱਡ ਪ੍ਰੋਡਿਊਸਰ ਹਾਰਵੇ ਵਿਨਸਟਨ ਦੀ ਨਿੰਦਾ ਕੀਤੀ ਹੈ ਅਤੇ ਵਿਮੈਨ ਇੰਪਾਵਰਮੈਂਟ ਦੀਆਂ ਗੱਲਾਂ ਕੀਤੀਆਂ ਹਨ। ਚੋਪੜਾ ਨੇ ਕਿਹਾ ਕਿ ਵਿਨਸਟਨ ਵਰਗੇ ਲੋਕ ਪੂਰੀ ਦੁਨੀਆ ਵਿੱਚ ਮੌਜੂਦ ਹੈ ਅਤੇ ਅਜਿਹੀ ਹੋਰ ਵੀ ਕਹਾਣੀਆਂ ਉੱਠ ਕੇ ਸਾਹਮਣੇ ਆਵੇਗੀ। ਅਮਰੀਕਨ ਪਾਲਿਸੀ ਮੇਕਰਸ ਨੇ ਇਹ ਮੰਨਿਆ ਹੈ ਕਿ ਉਹ ਨਾਫਤਾ ਦੇ ਬੰਦ ਹੋ ਜਾਣ ਤੋਂ ਜੋ ਇਕਨੋਮਿਕ ਇੰਪੈਕਟ ਹੋਵੇਗਾ ਉਸਦਾ ਉਹਨਾਂ ਲੋਕਾਂ ਨੇ ਵਿਸ਼ਲੇਸ਼ਣ ਨਹੀਂ ਕੀਤਾ ਹੈ। ਇਸ 23 ਸਾਲ ਪੁਰਾਣੇ ਪੈਕਟ ਦੇ ਅਸਥਿਰ ਹੋਣ ਦੇ ਬਾਵਜੂਦ ਵੀ ਯੂਐਸ ਗਵਰਨਮੈਂਟ ਅਕਾਊਂਟੇਬਿਲਟੀ ਆਫਿਸ ਨੂੰ ਲਾਅ ਮੇਕਰਸ ਤੋਂ ਕੋਈ ਵੀ ਇੰਪੈਕਟ ਅਸੈਸਮੈਂਟ ਨਹੀਂ ਮਿਲਿਆ। ਰਸ਼ੀਆ ਦੀ ਮਾਰੀਆ ਸ਼ਾਰਾਪੋਵਾ ਅਤੇ ਓਲੰਪਿਕ ਚੈਂਪੀਅਨ ਮੋਨਿਕਾ ਪੁਇਕ ਪੁਰਤੋਰੀਕੋ ਜਾਣ ਕੇ ਜੋ ਕਿ ਪਿਛਲੇ ਮਹੀਨੇ ਆਏ ਹਰੀਕਨ ਮਾਰੀਆ ਦੀ ਵਜ੍ਹਾ ਤੋਂ ਤਬਾਹ ਹੋ ਗਏ ਹਨ। ਪੁਇਕ ਨੇ ਸਟੋਰਮ ਤੋਂ ਪੀੜਿਤ ਲੋਕਾਂ ਦੇ ਲਈ 125,000 ਮਿਲੀਅਨ ਡਾਲਰ ਜਮ੍ਹਾਂ ਕੀਤੇ ਅਤੇ ਸ਼ਾਰਾਪੋਵਾ 2017 ਦੇ ਐਂਡ ਤੱਕ ਆਪਣੇ ਕੈਂਡੀ ਕੰਪਨੀ ਸ਼ੂਗਰ ਪੋਵਾ ਤੋਂ ਡੋਨੇਸ਼ਨ ਦੇ ਰਹੀ ਹੈ। ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਕਿਹਾ ਕਿ ਯੂਐਨ ਲੋਕਾਂ ਦੇ ਨਾਲ ਧਿਆਨ ਦਾ ਉਹਨਾਂ ਦਾ ਅਤਿਅੰਤ ਸਮਰਥਨ ਪੂਰਾ ਨਹੀਂ ਕੀਤਾ, ਪਰ ਹੁਣ ਉਹ ਉਸਨੂੰ ਕਰਨਾ ਸ਼ੁਰੂ ਕਰ ਰਹੇ ਹਨ। ਟਰੰਪ ਨੇ ਇਹ ਵਾਈਟ ਹਾਊਸ ਦੇ ਓਵਲ ਆਫਿਸ ਵਿੱਚ ਉਹਨਾਂ ਦੇ ਯੂਐਨ ਸੈਕਟਰੀ ਜਨਰਲ ਐਂਟੋਨੀਓ ਗੁਟੇਰੇਸ ਦੇ ਨਾਲ ਯੂਐਨ ਵਿੱਚ ਸੁਧਾਰ ਲਿਆਉਣ ਦੇ ਲਈ ਮੀਟਿੰਗ ਦੇ ਬਾਅਦ ਕਿਹਾ। ਯੂਨਾਈਟਿਡ ਕਿੰਗਡਮ ਵਿੱਚ ਕ੍ਰਿਮੀਨਲ ਆਫੈਂਸਿਸ ਵਧਣ ਦਾ ਆਰੋਪ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਇਸਲਾਮਿਕ ਐਕਸਟ੍ਰੀਮਿਸਟ ਉੱਤੇ ਪਾਇਆ ਹੈ। ਟਰੰਪ ਨੇ ਕਿਹਾ ਕਿ ਯੂਨਾਈਟਿਡ ਕਿੰਗਡਮ ਦਾ ਕ੍ਰਾਈਮ ਰੈਡੀਕਲ ਇਸਲਾਮਿਕ ਟੈਰਰ ਦੇ ਵਿੱਚ ਹਰ ਸਾਲ 13% ਵੱਧ ਰਿਹਾ ਹੈ ਅਤੇ ਉਹਨਾਂ ਨੂੰ ਅਮਰੀਕਾ ਨੂੰ ਸੇਫ ਰੱਖਣਾ ਚਾਹੀਦਾ ਹੈ। ਰਸ਼ੀਆ ਨੇ ਯੂਐਸ ਉੱਤੇ ਆਰੋਪ ਲਗਾਇਆ ਹੈ ਕਿ ਉਹ ਗਲੋਬਲ ਸਟ੍ਰੈਟੇਜਿਕ ਅਬਿਲਿਟੀ ਦੇ ਮਿਲਟਰੀ ਐਡਵਾਂਟੇਜ ਅਤੇ ਫੋਰਸ ਦੀ ਮਦਦ ਤੋਂ ਈਗੋਇਸਟਿਕ ਜੀਓਪੋਲਿਟੀਕਲ ਗੋਲਸ ਪੂਰਾ ਕਰਦੇ ਹਨ। ਫੋਰਨ ਮਿਨਿਸਟਰੀ ਨੇ ਕਿਹਾ ਕਿ ਯੂਐਸ ਅਤੇ ਉਹਨਾਂ ਦੀ ਅਲਾਈਜ਼ ਨੇ ਗਲੋਬਲ ਮਿਸਾਈਲ ਡਿਫੈਂਸ ਸਿਸਟਮ ਬਣਾਉਣ ਦਾ ਸੋਚਿਆ ਹੈ ਅਤੇ ਆਪਣੇ ਐਲੀਮੈਂਟਸ ਨੂੰ ਰਸ਼ੀਅਨ ਬਾਰਡਰਸ ਦੇ ਕੋਲ ਲਿਆ ਰਹੇ ਹਨ। ਮਲੇਸ਼ੀਆ ਨੇ ਯੂਐਸ ਦੇ ਕੰਪਨੀ ਐਕਟ ਨਾਲ ਉਹਨਾਂ ਦੇ ਮਿਸਿੰਗ ਫਲਾਈਟ MH370 ਨੂੰ ਲੱਭਣ ਦਾ ਨੋ ਫਾਈਨ ਨੋ ਫੀ ਕਲੇਮ ਕੀਤਾ। ਗਵਰਨਮੈਂਟ ਨੇ ਟੈਕਸਸ ਦੇ ਕੰਪਨੀ ਓਸ਼ੀਅਨ ਇਨਫਿਨਿਟੀ ਦਾ ਆਫਰ ਐਕਸੈਪਟ ਕੀਤਾ ਹੈ ਜਿਸ ਦੇ ਤਹਿਤ ਅਗਰ ਉਹ ਮਲਬਾ ਨਹੀਂ ਲੱਭ ਸਕੇ ਤਾਂ ਉਹਨਾਂ ਦਾ ਬਿੱਲ ਨਹੀਂ ਭਰਿਆ ਜਾਵੇਗਾ। ਗੂਗਲ ਦੇ ਨਾਸਾ ਦੇ ਨਾਲ ਐਕਸੈਸ ਮਾਰਸ ਬਣਾਉਣ ਦੇ ਲਈ ਕੋਲੈਬੋਰੇਸ਼ਨ ਕੀਤਾ ਹੈ ਜਿਸ ਤੋਂ ਕਿ ਯੂਜ਼ਰਸ ਨੂੰ ਨਾਸਾ ਦੇ ਕਿਰਿਓਸਿਟੀ ਰੋਵਰ ਦੁਆਰਾ ਐਕਸਪਲੋਰ ਕੀਤਾ ਗਿਆ ਅਸਲੀ ਡਿਊਨਸ ਅਤੇ ਵੈਲੀਜ਼ ਵਿੱਚ ਵੱਡਣ ਦਾ ਮੌਕਾ ਮਿਲੇਗਾ। ਇਹ ਵੈਬ VR ਦੀ ਮਦਦ ਤੋਂ ਬਣਾਇਆ ਜਾ ਰਿਹਾ ਹੈ। ਇਸ ਟੈਕਨੋਲੋਜੀ ਦੀ ਮਦਦ ਤੋਂ ਤੁਸੀਂ ਵਰਚੁਅਲ ਰਿਐਲਿਟੀ ਬਿਨਾਂ ਕੋਈ ਐਪ ਇੰਸਟਾਲ ਕਰੇ ਆਪਣੇ ਬ੍ਰਾਊਜ਼ਰ ਤੋਂ ਡਾਇਰੈਕਟ ਦੇਖ ਸਕਦੇ ਹੋ। ਇਸ ਦੇ ਨਾਲ ਸਾਡਾ ਨਿਊਜ਼ ਬੁਲੇਟਿਨ ਹੁਣ ਸਮਾਪਤ ਹੁੰਦਾ ਹੈ, ਪਰ ਤੁਸੀਂ ਇੰਡੀਅਨ ਟਾਈਮਸ ਡੇਲੀ ਤੇ ਲੌਕਡਾਊਨ ਹੋ ਕਿਉਂਕਿ ਅੱਗੇ ਅਸੀਂ ਲੈ ਕੇ ਆ ਰਹੇ ਬਾਲੀਵੁੱਡ ਦੀਆਂ ਖਬਰਾਂ। ਇਹਦੇ ਅਲਾਵਾ ਹੁਣ ਇਸ ਪੋਰਟਲ ਤੇ ਅਕਾਊਂਟਿੰਗ ਫਰਮਸ ਤੋਂ ਲੈ ਕੇ ਵੈਡਿੰਗ ਪਲਾਨਰਸ ਤੱਕ ਸਾਰੇ ਅਮਰੀਕਨ ਬਿਜ਼ਨਸ ਐਂਡ ਰਿਸੋਰਸਿਸ ਨੂੰ ਲੱਭ ਸਕਦੇ ਹਨ। ਇੰਡੀਅਨ ਟਾਈਮਸ ਡੇਲੀ ਵਿੱਚ ਅਸੀਂ ਸਾਰੇ ਚਾਹੁੰਦੇ ਹਾਂ ਕਿ ਤੁਹਾਡਾ ਅੱਜ ਦਾ ਦਿਨ ਸ਼ੁਭ ਅਤੇ ਖੁਸ਼ਗਵਾਰ ਗੁਜ਼ਰੇ।